ਚੋਰੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਸ਼ਿਵਰਾਤਰੀ ਤੋਂ ਅਗਲੇ ਹੀ ਦਿਨ ਚੋਰਾਂ ਦੇ ਵੱਲੋਂ ਸਾਰਾ ਚੜਾਵਾ ਚੋਰੀ ਕਰ ਲਿਆ ਜਾਂਦਾ ਹੈ। ਮੰਦਿਰ ਦੇ ਵਿੱਚ ਦਾਖਲ ਹੋ ਕੇ ਗੋਲਕ ਦਾ ਤਾਲਾ ਤੋੜ ਕੇ ਸਾਰੇ ਹੀ ਚੜਾਵੇ ਦੀ ਮਾਇਆ ਲੈ ਕੇ ਇਹ ਚੋਰ ਫਰਾਰ ਹੋ ਜਾਂਦੇ ਨੇ ਤੇ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ ਹੈ। ਦੱਸਦੀ ਕਿ ਜਿੱਥੇ ਇੱਕ ਪਾਸੇ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਨ ਤੇ ਭਗਤਾਂ ਦੇ ਵੱਲੋਂ ਵੀ ਰੱਜ ਰੱਜ ਕੇ ਮੰਦਿਰਾਂ 'ਚ ਚੜਾਵਾ ਚੜਾਇਆ ਗਿਆ ਸੀ, ਤਾਂ ਇਹਨਾਂ ਚੋਰਾਂ ਦੇ ਵੱਲੋਂ ਵੀ ਉਸ ਚੜਾਵੇ ਤੇ ਅੱਖ ਰੱਖੀ ਜਾ ਰਹੀ ਸੀ ਅਤੇ ਮੌਕਾ ਦੇਖਦੇ ਹੀ ਇਹ ਚੋਰ ਮੰਦਿਰ 'ਚ ਵੜ ਕੇ ਤਾਲਾ ਤੋੜ ਕੇ ਗੋਲਕ ਦੇ ਵਿੱਚੋਂ ਸਾਰਾ ਚੜਾਵਾ ਲੈ ਕੇ ਫਰਾਰ ਹੋ ਗਏ। ਇਹ ਵਾਰਦਾਤ ਸ਼੍ਰੀ ਮੁਕਤਸਰ ਸਾਹਿਬ ਦੀ ਹੈ ਜਿੱਥੇ ਬਾਬਾ ਖੇਤਰਪਾਲ ਮੰਦਿਰ ਦੇ ਵਿੱਚ ਰਾਤ ਸਮੇਂ ਇੱਕ ਚੋਰ ਵਾਲਾ ਆਉਂਦਾ ਹੈ ਅਤੇ ਗੋਲਕ ਦਾ ਤਾਲਾ ਤੋੜ ਕੇ ਸਾਰੀ ਹੀ ਚੜਾਈ ਹੋਈ ਮਾਇਆ ਲੈ ਕੇ ਫਰਾਰ ਹੋ ਜਾਂਦਾ ਹੈ। ਮੰਦਿਰ ਦੇ ਪ੍ਰਬੰਧਕਾਂ ਵੱਲੋਂ ਤੇ ਪੁਜਾਰੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਪੰਡਿਤ ਜੀ ਦੇ ਮੁਤਾਬਿਕ ਜਦੋਂ ਉਹ ਮੰਦਿਰ ਨੂੰ ਤਾਲਾ ਲਾ ਕੇ ਘਰ ਚਲੇ ਗਏ ਤਾਂ ਇਸੇ ਦੌਰਾਨ ਹੀ ਇਹ ਚੋਰ ਪਹਿਲਾਂ ਤਾਂ ਮੰਦਿਰ ਦਾ ਤਾਲਾ ਤੋੜਦਾ ਹੈ ਅਤੇ ਫਿਰ ਮੰਦਿਰ ਦੇ ਅੰਦਰ ਦਾਖਲ ਹੋ ਕੇ ਗੋਲਕ ਦਾ ਤਾਲਾ ਖੋਲਣ ਦੀ ਕੋਸ਼ਿਸ਼ ਕਰਦਾ ਹੈ। ਵੱਖਰੀਆਂ ਵੱਖਰੀਆਂ ਚਾਬੀਆਂ ਲਾਉਂਦਾ ਹੈ ਪਰ ਤਾਲਾ ਨਹੀਂ ਖੁੱਲਦਾ ਹੈ, ਤਾਂ ਫਿਰ ਉਸਨੂੰ ਤੋੜ ਕੇ ਗੋਲਕ ਦੇ ਵਿੱਚ ਸਾਰੀ ਹੀ ਚੜਾਵੇ ਦੀ ਮਾਇਆ ਲੈ ਕੇ ਇਹ ਫਰਾਰ ਹੋ ਜਾਂਦਾ ਹੈ। ਮੰਦਿਰ ਦੇ ਵਿੱਚ ਲੱਗੇ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਹੁਣ ਇਸ ਚੋਰ ਦੀ ਤਲਾਸ਼ ਕੀਤੀ ਜਾ ਰਹੀ ਹੈ। ਚੋਰੀ ਦੀਆਂ ਇਹ ਤਸਵੀਰਾਂ ਨੇ ਜਿੱਥੇ ਸ਼ਿਵਰਾਤਰੀ ਤੋਂ ਅਗਲੇ ਹੀ ਦਿਨ ਚੋਰਾਂ ਦੇ ਵੱਲੋਂ ਸਾਰਾ ਚੜਾਵਾ ਚੋਰੀ ਕਰ ਲਿਆ ਜਾਂਦਾ ਹੈ। ਮੰਦਿਰ ਦੇ ਵਿੱਚ ਦਾਖਲ ਹੋ ਕੇ ਗੋਲਕ ਦਾ ਤਾਲਾ ਤੋੜ ਕੇ ਸਾਰੇ ਹੀ ਚੜਾਵੇ ਦੀ ਮਾਇਆ ਲੈ ਕੇ ਇਹ ਚੋਰ ਫਰਾਰ ਹੋ ਜਾਂਦੇ ਨੇ ਤੇ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ ਹੈ। ਦੱਸਦੀ ਕਿ ਜਿੱਥੇ ਇੱਕ ਪਾਸੇ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਨ ਤੇ ਭਗਤਾਂ ਦੇ ਵੱਲੋਂ ਵੀ ਰੱਜ ਰੱਜ ਕੇ ਮੰਦਿਰਾਂ 'ਚ ਚੜਾਵਾ ਚੜਾਇਆ ਗਿਆ ਸੀ, ਤਾਂ ਇਹਨਾਂ ਚੋਰਾਂ ਦੇ ਵੱਲੋਂ ਵੀ ਉਸ ਚੜਾਵੇ ਤੇ ਅੱਖ ਰੱਖੀ ਜਾ ਰਹੀ ਸੀ ਅਤੇ ਮੌਕਾ ਦੇਖਦੇ ਹੀ ਇਹ ਚੋਰ ਮੰਦਿਰ 'ਚ ਵੜ ਕੇ ਤਾਲਾ ਤੋੜ ਕੇ ਗੋਲਕ ਦੇ ਵਿੱਚੋਂ ਸਾਰਾ ਚੜਾਵਾ ਲੈ ਕੇ ਫਰਾਰ ਹੋ ਗਏ। ਇਹ ਵਾਰਦਾਤ ਸ਼੍ਰੀ ਮੁਕਤਸਰ ਸਾਹਿਬ ਦੀ ਹੈ ਜਿੱਥੇ ਬਾਬਾ ਖੇਤਰਪਾਲ ਮੰਦਿਰ ਦੇ ਵਿੱਚ ਰਾਤ ਸਮੇਂ ਇੱਕ ਚੋਰ ਵਾਲਾ ਆਉਂਦਾ ਹੈ ਅਤੇ ਗੋਲਕ ਦਾ ਤਾਲਾ ਤੋੜ ਕੇ ਸਾਰੀ ਹੀ ਚੜਾਈ ਹੋਈ ਮਾਇਆ ਲੈ ਕੇ ਫਰਾਰ ਹੋ ਜਾਂਦਾ ਹੈ। ਮੰਦਿਰ ਦੇ ਪ੍ਰਬੰਧਕਾਂ ਵੱਲੋਂ ਤੇ ਪੁਜਾਰੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਪੰਡਿਤ ਜੀ ਦੇ ਮੁਤਾਬਿਕ ਜਦੋਂ ਉਹ ਮੰਦਿਰ ਨੂੰ ਤਾਲਾ ਲਾ ਕੇ ਘਰ ਚਲੇ ਗਏ ਤਾਂ ਇਸੇ ਦੌਰਾਨ ਹੀ ਇਹ ਚੋਰ ਪਹਿਲਾਂ ਤਾਂ ਮੰਦਿਰ ਦਾ ਤਾਲਾ ਤੋੜਦਾ ਹੈ ਅਤੇ ਫਿਰ ਮੰਦਿਰ ਦੇ ਅੰਦਰ ਦਾਖਲ ਹੋ ਕੇ ਗੋਲਕ ਦਾ ਤਾਲਾ ਖੋਲਣ ਦੀ ਕੋਸ਼ਿਸ਼ ਕਰਦਾ ਹੈ। ਵੱਖਰੀਆਂ ਵੱਖਰੀਆਂ ਚਾਬੀਆਂ ਲਾਉਂਦਾ ਹੈ ਪਰ ਤਾਲਾ ਨਹੀਂ ਖੁੱਲਦਾ ਹੈ, ਤਾਂ ਫਿਰ ਉਸਨੂੰ ਤੋੜ ਕੇ ਗੋਲਕ ਦੇ ਵਿੱਚ ਸਾਰੀ ਹੀ ਚੜਾਵੇ ਦੀ ਮਾਇਆ ਲੈ ਕੇ ਇਹ ਫਰਾਰ ਹੋ ਜਾਂਦਾ ਹੈ। ਮੰਦਿਰ ਦੇ ਵਿੱਚ ਲੱਗੇ ਹੀ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਹੁਣ ਇਸ ਚੋਰ ਦੀ ਤਲਾਸ਼ ਕੀਤੀ ਜਾ ਰਹੀ ਹੈ।